मुसीबत हाय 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 मुसीबत मुसीबत चुगली दी मुसीबत चुगली दी ਓ ਯਾਰ ਚੁਗਲੀ ਮੈਨੂੰ ਇੱਕ ਗੱਲ ਦੱਸ ਅੱਜ ਕੱਲ ਹਰ ਇੱਕ ਮੁੰਡਾ ਆਪਣੇ ਆਪ ਨੂੰ ਸਲਮਾਨ ਖਾਨ ਤੇ ਹਰ ਇੱਕ ਕੁੜੀ ਆਪਣੇ ਆਪ ਨੂੰ ਕਰੀਨਾ ਕਪੂਰ ਹੀ ਕਿਉਂ ਸਮਝਣ ਲੱਗ ਪਏ ਨੇ ਓ ਸਿੰਡਲਾ ਟੈਲੀਵਿਜ਼ਨ ਟੈਲੀਵਿਜ਼ਨ ਤੇ ਚੱਲਦੇ ਸੈਂਕੜੇ ਚੈਨਲਾਂ ਨੂੰ ਵੇਖ ਵੇਖ ਕੇ ਹਰ ਇੱਕ ਬੰਦਾ ਆਪਣੇ ਆਪ ਨੂੰ ਕਲਾਕਾਰ ਸਮਝਦਾ ਆ ਪਿਛਲੇ ਹਫ਼ਤੇ ਦੀ ਗੱਲ ਆ ਮੈਂ ਜਲੰਧਰ ਰੇਲਵੇ ਸਟੇਸ਼ਨ ਤੋਂ ਉਤਰਿਆ ਇੱਕ ਰਿਕਸ਼ੇ ਵਾਲੇ ਨੂੰ ਆਵਾਜ਼ ਮਾਰੀ ਓ ਰਿਕਸ਼ਾ ਮਾਡਲ ਟਾਊਨ ਚੱਲੇਗਾ ਤੇ ਉਹਨੇ ਬੜੇ ਫਿਲਮੀ ਅੰਦਾਜ਼ 'ਚ ਜਵਾਬ ਦਿੱਤਾ ਕਿਰਪਾ ਭਗਵਾਨ ਕੀ ਲੀਲਾ ਪ੍ਰਭੂ ਬੋਲੇ ਰਾਮ ਕੀ ਮੇਰੀ ਬੀਵੀ ਨੇ ਮੇਰੇ ਘਰ ਦੇ ਨਿਕਾਲ ਦਿਆ ਹੈ ਇਸੀ ਲਈ ਮੈਂ ਇਹ ਨਇਆ ਰਿਕਸ਼ਾ ਲਿਆ ਹੈ ਲੇਕਿਨ ਬੇਟਾ ਮੈਂ ਤੁਝੇ ਇੱਕ ਬਾਤ ਬਤਾ ਦੂੰ ਕਿ ਅੱਜ ਤੱਕ ਜੋ ਵੀ ਮੇਰੇ ਰਿਕਸ਼ੇ ਮੇ ਬੈਠਾ ਹੈ ਉਹ ਕਭੀ ਜਿੰਦਾ ਨਹੀਂ ਬਚਾ ਕਿਉਂਕਿ ਮੁਝੇ ਰਿਕਸ਼ਾ ਚਲਾਉਣਾ ਨਹੀਂ ਆਤਾ ਮੈਂ ਡਰ ਗਿਆ ਤੇ ਦੌੜ ਕੇ ਦੂਜੇ ਰਿਕਸ਼ੇ ਵਾਲੇ ਨੂੰ ਕਿਹਾ ਓ ਰਿਕਸ਼ਾ ਮਾਲ ਟਾਊਨ ਲੈ ਚੱਲੇਗਾ ਉਹਨੇ ਹਰੇ ਤਾਜ਼ੀ ਤਾਜ਼ੀ ਗਦਰ ਫਿਲਮ ਵੇਖੀ ਸੀ ਮੈਨੂੰ ਬੜਾ ਗੁੱਸੇ ਤੇ ਜੋਸ਼ੀਲੇ ਡਾਇਲੌਗ ਜੇ ਬੋਲਿਆ ਮਾਡਲ ਡਾਊਨ ਕੇ ਪੂਰੇ 10 ਰੁਪਏ ਲੂੰਗਾ ਅਗਰ ਤੁਮਨੇ ਇੱਕ ਰੁਪਿਆ ਵੀ ਕਮ ਦਿਆ ਨਾ ਅਸ਼ਰਫ ਅਲੀ ਤਾਂ ਸਕੀਨਾ ਕੇ ਸਰ ਕੀ ਕਸਮ ਤੋ ਮੈਂ ਵਹੀਂ ਮਾਰ ਡਾਲੂੰਗਾ ਚੀਰ ਕੇ ਰੱਖ ਦੂੰਗਾ ਮੈਂ ਬਿਲਕੁਲ ਘਬਰਾ ਗਿਆ ਤੇ ਘਬਰਾ ਕੇ ਤੀਜੇ ਰਿਕਸ਼ੇ ਵਾਲੇ ਨੂੰ ਕਿਹਾ ਭਾਈ ਸਾਹਿਬ ਮੈਨੂੰ ਮਾਡਲ ਟਾਊਨ ਲੈ ਚੱਲੋਗੇ ਉਹ ਹਰੇ ਲੜਕੇ ਆਇਆ ਸੀ ਮੈਨੂੰ ਬੜਾ ਗੁੱਸੇ 'ਚ ਕਹਿੰਦਾ ਮਾਡਲ ਟਾਊਨ ਕੇ ਪੂਰੇ 10 ਰੁਪਿਆ ਲੂੰਗਾ ਅਗਰ ਤੂਨੇ 1 ਰੁਪਇਆ ਵੀ ਕਮ ਦਿਆ ਨਾ ਕੁੱਤੇ ਕਮੀਨੇ ਮੈਂ ਤੇਰਾ ਖੂਨ ਪੀ ਜਾਊਂਗਾ ਮਾਸੀ ਮਾਸੀ ਜੀ ਮੈਂ ਕਿਹਾ ਭੂਤਨੀ ਦੀਆਂ ਅੱਖਾਂ ਖੋਲ ਕੇ ਵੇਖ ਮਾਸੀ ਨੀ ਮਾਸੜਾ ਉਹ ਸਿੰਡਲਾ ਰਿਕਸ਼ੇ ਵਾਲੇ ਤੇ ਚਲੋ ਜੋ ਹੈ ਸੋ ਹੈ ਅੱਜ ਕੱਲ ਮੰਗਣ ਵਾਲਿਆਂ ਦਾ ਵੀ ਕਲਾਕਾਰੀ ਦਾ ਭੂਤ ਸਵਾਰ ਹੋਇਆ ਆ ਕੱਲ ਪਰਸੋਂ ਦੀ ਗੱਲ ਹੈ ਸਾਡੇ ਬੂਹੇ ਤੇ ਇੱਕ ਮੰਗਣ ਵਾਲਾ ਆ ਗਿਆ ਉਹਦੇ ਮੰਗਣ ਦਾ ਕੁਝ ਅੰਦਾਜ਼ ਹੀ ਇਸ ਤਰ੍ਹਾਂ ਦਾ ਸੀ ਅੱਲਾ ਦੇ ਨਾਂ ਤੇ ਮੈਨੂੰ ਆਟਾ ਦੇ ਕੱਪੜਾ ਕੋਈ ਪੁਰਾਣਾ ਪਾਟਾ ਦੇ ਹਬੀਬੀ ਹਬੀਬੀ ਹੋ ਮੇਰੀ ਗੱਲ ਕਿਉਂ ਨਹੀਂ ਸੁਣਦੀ ਹਬੀਬੀ ਓ ਹਬੀਬੀ ਆਟਾ ਕਿਉਂ ਨਹੀਂ ਦਿੰਦੀ ਸਾਡੇ ਘਰ ਆਟਾ ਤੇ ਹੈ ਨਹੀਂ ਸੀ ਮੈਂ ਗਾਂ ਆਕੂ ਦੀ ਰਗਾਂ 'ਚ ਹੁੱਜ ਦੇਤੀ ਚਲੋ ਮੰਗਣ ਵਾਲੇ ਵੀ ਛੱਡੋ ਅੱਜ ਕੱਲ੍ਹ ਜਨਾਨੀਆਂ ਮੁਰਦੇ ਤੇ ਵੈਨ ਵੀ ਡਿਸਕੋ 'ਚ ਪਾਉਂਦੀਆਂ ਨੇ ਆ 15-20 ਦਿਨ ਪਹਿਲਾਂ ਦੀ ਗੱਲ ਆ ਅਮਰੀਕਾ 'ਚ ਕਿਸੇ ਬੰਦੇ ਦਾ ਕਤਲ ਹੋ ਗਿਆ ਉਹਦੀ ਲਾਸ਼ ਆਈ ਸਾਡੇ ਲਾਗਲੇ ਪਿੰਡ ਲਾਸ਼ ਸਾਹਮਣੇ ਪਈ ਆ ਤੇ ਜਨਾਨੀਆਂ ਉੱਤੇ ਵੈਨ ਕਿੱਦਾਂ ਪਾਉਣ ਡਈਆਂ ਹੋਏ ਇਹਨੂੰ ਕਿਹਨੇ ਮਾਰਿਆ ਦੱਸੋ ਕਿਹਨੇ ਮਾਰਿਆ ਨੀ ਇਹਨੂੰ ਕਿੱਥੇ ਮਾਰਿਆ ਦੱਸੋ ਕਿੱਥੇ ਮਾਰਿਆ ਨੀ ਇਹਨੂੰ ਕਿਹਨੇ ਮਾਰਿਆ ਨੀ ਇਹਨੂੰ ਕਿੱਥੇ ਮਾਰਿਆ ਨੀ ਇਹਨੂੰ ਕਿਹਨੇ ਮਾਰਿਆ ਨੀ ਇਹਨੂੰ ਕਿੱਥੇ ਮਾਰਿਆ ਨੀ ਉਹ ਮੁਰਦਾ ਵਿਚਾਰਾ ਉੱਠ ਕੇ ਕਹਿੰਦਾ ਜਾਓ ਜੇ ਏਦਾਂ ਰੋਣਾ ਤੇ ਮੈਂ ਨੀ ਮਰਦਾ ਬਈ ਨਹੀਂ ਰੀਸਾ ਸਾਡੇ ਪਿੰਡਾਂ ਦੀਆਂ ਜਨਾਨੀਆਂ ਦੀਆਂ ਉਹ ਜਦੋਂ ਕਿਸੇ ਘਰ ਅਫਸੋਸ ਕਰਨ ਜਾਣਗੀਆਂ ਤੇ ਸਿਰ ਤੇ ਏਡਾ ਵੱਡਾ ਝੁੰਡ ਕੱਢ ਕੇ ਅਫਸੋਸ ਵਾਲੇ ਘਰ ਨੂੰ ਤੁਰ ਪੈਣਗੀਆਂ ਕਈ ਵਿਚਾਰੀਆਂ ਤਾਂ ਰਾਜ ਖੰਭੇ ਨਾਲ ਵੱਜ ਕੇ ਵਾਪਸ ਮੁੜ ਪੈਂਦੀਆਂ ਕਿ ਖੌਰੇ ਅੱਗੇ ਸੜਕ ਬੰਦ ਹੋ ਗਈ ਹੈ ਜਿਹੜੀਆਂ ਰੋ ਪਿੱਟ ਕੇ ਉਹਨਾਂ ਦੇ ਘਰ ਪਹੁੰਚਣਗੀਆਂ
ਔਰ ਜਾ ਕੇ ਹੇ ਕੀ ਡੀ ਉੱਚੀ ਲਾਣ ਗਿਆ ਔਰ ਮੁਰਦਾ ਵਿਚਾਰਾ ਉੱਠ ਕੇ ਕਹਿੰਦਾ ਭੈਣ ਮੇਰੇ ਮਰੇ ਤੇ ਵੈਣ ਪਾ ਮੈਨੂੰ ਮੋਏ ਨੂੰ ਹੀਰ ਨਾ ਸੁਣਾ ਹੁਣ ਕਿਆ ਬਾਤ ਹੈ ਜੀ ਸਾਡੇ ਸ਼ਹਿਰਾਂ ਦੀਆਂ ਜਨਾਨੀਆਂ ਦੀ ਔਰ ਨਾਲੋ ਨਾਲ ਮੁਰਦੇ ਤੇ ਸਿਆਪਾ ਕਰੀ ਜਾਣਗੀਆਂ ਤੇ ਨਾਲੇ ਨਾਲ ਘਰ ਦੇ ਕੰਮ ਕਰੀ ਜਾਣਗੀਆਂ ਉਹ ਕਿਵੇਂ ਉਹ ਐਵੇਂ ਹਾਏ ਵੇ ਮੇਰਾ ਗੱਭਰੂ ਤੁਰ ਗਿਆ ਨੀ ਕੁੜੀਏ ਭਰਾ ਨੂੰ ਕੱਛਾ ਤੇ ਪਵਾ ਮੱਖਣ ਵਾਲੀ ਨੇ ਕਮੇਟੀ ਕੱਢੀ ਏ ਕਿ ਨਹੀਂ ਹਾਏ ਵੇ ਮੇਰਾ ਗੱਭਰੂ ਤੁਰ ਗਈ ਨੀ ਮਾੜੂ ਵਾਲੀ ਨੂੰ ਪੁੱਛੋ ਅੱਜ ਸਟਾਰ ਪਲੱਸ ਤੇ ਸੀਰੀਅਲ ਕਿਹੜਾ ਆਉਣਾ ਏ ਬਈ ਯਾਰ ਚੁਗਲੀ ਜਨਾਨੀਆਂ ਤੂੰ ਮੈਨੂੰ ਯਾਦ ਆਇਆ ਕਿ ਤੇਰੀ ਜਨਾਨੀ ਦਾ ਸੁਭਾਅ ਬਦਲਿਆ ਕਿ ਪਹਿਲਾਂ ਵਾਂਗੂ ਤੱਤਾ ਹੀ ਏ ਓਏ ਬੇਵਕੂਫਾ ਕਦੇ ਕੁੱਤੇ ਦੀ ਪੂਛ ਵੀ ਸਿੱਧੀ ਹੋਈ ਹੈ ਜਦੋਂ ਘਰ ਵੜਦਾ ਐ ਲੱਗਦਾ ਜਿਵੇਂ ਸੱਪ ਦੀ ਖੁੱਡ ਜਾਣ ਵੜਿਆ ਦੂਰੀ ਫਨ ਲੈ ਕੇ ਪੈਂਦੀ ਏ ਓਏ ਉਹਨਾਂ ਤੇ ਮੈਨੂੰ ਤੇਰੀ ਸੀਨ ਨੇ ਨੀ ਦੁਖੀ ਕੀਤਾ ਜਿੰਨਾ ਤੇਰੀ ਭਰਜਾਈ ਨੇ ਦੁਖੀ ਕੀਤਾ ਕਿੰਨਾ ਮੇਰੀ ਵੋਟੀ ਨੇ ਰਿਵਾਇਆ ਸਿੰਦਲਾ ਉਹ ਤੈਨੂੰ ਕਿਵੇਂ ਦੱਸੀਏ ਕਿੰਨਾ ਮੇਰੀ ਵੋਟੀ ਨੇ ਰਿਵਾਇਆ ਸਿੰਦਲਾ ਉਹ ਤੈਨੂੰ ਕਿਵੇਂ ਦੱਸੀਏ
ਮੁੰਡੇਲਾ ਉਹ ਤੈਨੂੰ ਕਿਵੇਂ ਦੱਸੀਏ ਕਿਵੇਂ ਹੱਸੀਏ ਕਿੰਨਾ ਮੇਰੀ ਵਹੁਟੀ ਨੇ ਰਵਾਇਆ ਸਿੰਡਲਾ ਉਹ ਤੈਨੂੰ ਕਿਵੇਂ ਦੱਸੀਏ ਕਿੰਨਾ ਇਹਨੂੰ ਮਗਰੋਂ ਮੈਂ ਲਾਇਆ ਸਿੰਡਲਾ ਉਹ ਤੈਨੂੰ ਕਿਵੇਂ ਦੱਸੀਏ ਕਿੰਨਾ ਵਿਆਹ ਤੋਂ ਪਿੱਛੋਂ ਪਛਤਾਇਆ ਸਿੰਡਲਾ ਉਹ ਤੈਨੂੰ ਕੀ ਦੱਸੀਏ ਕਿੰਨਾ ਮੇਰੀ ਵਹੁਟੀ ਨੇ ਪਹਿਲਾਂ ਕਿ ਮੈਨੂੰ ਦਲਤੀਆਂ ਪੈਣ ਮੈਂ ਚੱਲਿਆ ਓਕੇ ਬਾਏ ਅੱਕੀ ਦੀ ਮਾਂ ਮਰੀ ਹੈ ਬੂਆ ਤੇ ਹਲੇ ਤੇ ਮੈਂ ਹੀ ਰੰਡਾ ਆਇਆ ਵਾਂ ਮਰ ਜਾਣੇ ਬਛਰਮਾ ਡੱਬ ਕੇ ਮਰ ਜਾ ਤੇਰੇ ਤੋਂ ਤੇ ਕੁੱਤਾ ਹੀ ਚੰਗਾ ਨਾ ਕਿਉਂ ਜੇ
ਲੈ ਪਾਗਲ ਉਹ ਮੂਰਖੇ ਉਹਨੇ ਤੇ ਘਰ ਪਹਿਲਾਂ ਆਉਣਾ ਹੀ ਆਉਣਾ ਕਿਉਂ ਉਹ ਮੂਰਖੇ ਮੇਰੇ ਨਾਲ ਦੋ ਲੱਤਾਂ ਵਾਧੂ ਲੱਗੀਆਂ ਉਹਦੇ ਅੱਜ ਭਾਵੇਂ ਜੋ ਮਰਜ਼ੀ ਹੋ ਜਾਏ ਦੁਨੀਆ ਇੱਧਰ ਦੀ ਇੱਧਰ ਹੋ ਜਾਏ ਅੱਜ ਨਹੀਂ ਮੈਂ ਤੈਨੂੰ ਛੱਡਣਾ ਸ਼ਾਇਦ ਤੂੰ ਮੈਨੂੰ ਜਾਣਦਾ ਨਹੀਂ ਨਾ ਜਾਣਨ ਨੂੰ ਤੂੰ ਰਾਣੀ ਮੁਖਰਜੀ ਹੈ ਕੀ ਹੋਇਆ ਲਾਈਆ ਰੱਬ ਦਾ ਸ਼ੁਕਰ ਮਨਾ ਕਿ ਤੈਨੂੰ ਵਿਆਹ ਲਿਆਂਦਾ ਨਹੀਂ ਤਾਂ ਤੇਰੇ ਵਰਗੀਆਂ ਲੋਕਲ ਟ੍ਰੇਨ 'ਚ ਇੱਕ ਵਾਰ ਛਾਤੀ ਨੂੰ ਲਾਇਆ ਹੁੰਦਾ ਤੇ ਨਾਲੇ ਮੰਗਣ ਡਈਆਂ ਹੁੰਦੀਆਂ ਰੱਬ ਕਰੇਗਾ ਮੇਰਾ ਦਾ ਸਭ ਪੂਰੀਆਂ ਦੋ ਰੁਪਈਏ ਦੇ ਦੇ ਸੋਹਣਿਆ ਆਹੋ ਜੱਗੂ ਤੇਰੇ 'ਚ ਸੋਹਣਾ ਕਹਿੰਦਾ ਹੈ ਮੈਂ ਤੂੰ ਕੀ ਬੋਲਦੀ ਆ ਮੈਂ ਤਾਂ ਆਪ ਬਿਨਾਂ ਟਿਕਟ ਦੇ ਸਫ਼ਰ ਕਰਨ ਡੀ ਆ ਨਾ ਮਰੇ ਸਾਰੇ ਤੇਰੇ ਭਰਾਵਾਂ ਵਰਗੇ ਹੋ ਗਏ ਨਿਆਣੀਆਂ ਮੇਰੇ ਭਰਾ ਤੇ ਨਾ ਜਾਈ ਕਿਉਂ ਉਹ ਪੈਂਚਰ ਤੇਰਾ ਕੁਝ ਨਾ ਰਹੇ ਸਕੂਟਰ ਦੇਖ ਦੇਖ ਸਾਈਕਲ ਦੀ ਔਕਾਤ ਨੀ ਸਕੂਟਰ ਦੇ ਸੁਪਨੇ ਲੈਣ ਡਈ ਹੈ ਮਰ ਜਾਣਿਆ ਸਾਡਾ ਤੇ ਖਾਨਦਾਨੀ ਬੜਾ ਵੱਡਾ ਹੈ ਨਾ ਤੂੰ ਹਿਮਾਲਿਆ ਪਰਬਤ ਦੀ ਪੋਤੀ ਹੈ ਟੁੱਟ ਪੈਣਿਆ ਮੇਰੀ ਮਾਂ ਦੀ ਬਿਲ ਕਲਿੰਟਨ ਤੱਕ ਗੱਲਬਾਤ ਹੈ ਨਾ ਉਹਦਾ ਨਾ ਮੋਨਿਕਾ ਲੇਵਿੰਸਕੀ ਹੈ ਤੈਨੂੰ ਆ ਜੇ ਕਿਸੇ ਦੀ ਆਈ ਮੈਂ ਰਾਜਿਆਂ ਦੀ ਧੀ ਹਾਂ ਤੇ ਸਾਡੀ ਕਰੋੜਾਂ ਦੀ ਜ਼ਮੀਨ ਹੈ ਔਰ ਰਹਿਣ ਦੇ ਮੈਂ ਜਾਣਦਾ ਤੁਹਾਨੂੰ ਰਾਜਿਆਂ ਨੂੰ ਤੇ ਨਾਲੇ ਤੁਹਾਡੀ ਜ਼ਮੀਨ ਨੂੰ ਤੇਰਾ ਪਿਓ ਮੰਜੀ ਤੂੰ ਪੈਰ ਪੂੰਜੇ ਲਾਵੇ ਤੇ ਤੁਹਾਡੀ ਜ਼ਮੀਨ ਮੁੱਕ ਜਾਂਦੀ ਹੈ ਰੱਬ ਜੀ ਇਹਦੀ ਅਰਦਾਸ ਵੱਲ ਖਿਆਲ ਕਰੀ ਤੇ ਸ਼ੁਰੂ ਇਹਦੇ ਤੂੰ ਕਰੀ ਸੜਕੇ ਮੇਰੇ ਲੇਖ ਨਾ ਤੂੰ ਤੰਦੂਰ ਚ ਰੱਖੇ ਸੀ ਸ਼ੱਕ ਹੈ ਆਇਆ ਤੇ ਮੈਂ ਅਮਰੀਕਾ ਤੋਂ ਸੀ ਉਹ ਵੱਖਰੀ ਗੱਲ ਹੈ ਇੱਧਰ ਧੁੱਪਾਂ ਕੋਲ ਜ਼ਿਆਦਾ ਪੈਂਦੀਆਂ ਇਸ ਕਰਕੇ ਗ੍ਰੀਨ ਕਾਰਡ ਥੋੜਾ ਜਿਹਾ ਪੀਲਾ ਹੋ ਗਿਆ ਮਰਜੈਂਟ ਪਟਾ ਹੁਣ ਜਾਂਦਾ ਕਿਉਂ ਨਹੀਂ ਅਮਰੀਕਾ ਗਿਆ ਸੀ ਅਮਰੀਕਨ ਵੈਸੀ ਚ ਵੀਜ਼ਾ ਲੈਣ ਉਹਨਾਂ ਨੇ ਪੀਲਾ ਕਾਰਡ ਵੇਖ ਕੇ 2 ਕਿਲੋ ਖੰਡ ਤੇ 5 ਲੀਟਰ ਮਿੱਟੀ ਦਾ ਤੇਲ ਦੇ ਕੇ ਤੋਰਤਾ ਮੈਂ ਨਹੀਂ ਜੇ ਮੈਨੂੰ ਪਹਿਲਾਂ ਪਤਾ ਹੁੰਦਾ ਮੈਂ ਤੇ ਕੀ ਕਿਸੇ ਕਾਲੀ ਕੁੱਤੀ ਨੇ ਵੀ ਤੇਰੇ ਨਾਲ ਵਿਆਹ ਨਹੀਂ ਸੀ ਕਰਾਉਣਾ ਜੇ ਪਤਾ ਹੁੰਦਾ ਤਾਂ ਨਾ ਉਦੋਂ ਤੇ ਅਮਰੀਕਾ ਤੋਂ ਆਇਆ ਸੁਣ ਕੇ ਮਾਂ ਤੇਰੀ ਕਹਿੰਦੀ ਸੀ ਪੁੱਤਰ ਜੀ ਜੇ ਇਹਨਾਂ ਤਿੰਨਾਂ ਕੁੜੀਆਂ 'ਚ ਕੋਈ ਨਹੀਂ ਪਸੰਦ ਤੇ 2 ਮਹੀਨੇ ਰੁਕ ਜਾ ਆ ਢਿੱਡ ਵਾਲੀ ਤੋਰ ਦਿਆਂਗੀ ਤੇ ਮਰ ਜਾਣਿਆ ਤੈਨੂੰ ਆਪਣੇ ਪਿਓ ਦੀ ਕਰਤੂਤ ਦਾ ਨਹੀਂ ਪਤਾ ਜਿਹਨੇ ਜਰਮਨ 'ਚ ਪੱਕਾ ਮੁੰਡਾ ਵੇਖ ਕੇ 14 ਸਾਲਾਂ ਦੀ ਬਾਲੜੀ 60 ਸਾਲ ਦੇ ਬਾਬੇ ਨਾਲ ਵਿਆਹ ਸੀ ਜਦੋਂ ਬਾਜ਼ਾਰ 'ਚ ਤੁਰੇ ਜਾਂਦੇ ਨੇ ਤਾਂ ਲੋਕ ਆਖਦੇ ਨੇ ਅਹੇ ਬਾਬਾ ਪੋਤੀ ਤੁਰੇ ਜਾਂਦੇ ਨੇ ਚੱਲ ਸਾਡੀ ਤਾਂ ਫਿਰ ਵੀ ਹੱਡ ਮਾਸ ਦੇ ਬੰਦੇ ਨਾਲ ਵਿਆਹੀ ਆ ਤੈਨੂੰ ਤੇਰੇ ਮਾਂ ਪਿਓ ਦੀ ਕਰਤੂਤ ਦਾ ਨਹੀਂ ਪਤਾ ਕਿ ਤੇਥੋਂ ਨਿੱਕੀ ਨਾਲ ਕੀ ਕੀਤਾ ਇਟਲੀ 'ਚ ਪੱਕਾ ਮੁੰਡਾ ਵੇਖ ਕੇ ਕੁੜੀ ਫੋਟੋ ਦੇ ਵਿਆਹਤੀ ਉਹ ਸਾਡੀ ਤੇ ਫਿਰ ਵੀ ਆਪਣਾ ਬੰਦਾ ਨਾਲ ਲੈ ਕੇ ਤੁਰੀ ਫਿਰਦੀ ਹੈ ਤੇਰੀ ਭੈਣ ਤੇ ਆਪਣਾ ਬੰਦਾ ਪਰਚ ਪਾ ਕੇ ਤੁਰੀ ਫਿਰਦੀ ਹੈ ਮੇਰੇ ਨਾਲ ਲੱਖ ਗੁਣਾ ਚੰਗੀ ਹੈ ਤੇਰੇ ਜੇ ਬੰਦੇ ਨਾਲ ਵਿਆਹ ਕਰਾਉਣ ਤੋਂ ਤਾਂ ਚੰਗਾ ਸੀ ਕਿ ਡੁੱਬ ਕੇ ਮਰ ਜਾ ਹਾਏ ਮੁਸੀਬਤ ਹਾਏ ਮੁਸੀਬਤ ਹਾਏ ਮੁਸੀਬਤ ਹਾਏ ਮੁਸੀਬਤ ਹਾਏ ਮੁਸੀਬਤ ਹਾਏ ਮੁਸੀਬਤ ਮੁਸੀਬਤ ਚੁਗਲੀ ਦੀ ਬੰਦੇ ਕਿਉਂ ਮਰਾ ਡੁੱਬ ਕੇ ਮਰ ਤੂੰ ਮੈਂ ਆਣਾ ਮੰਗਰੂ ਲੈ ਜਾ ਕਿੱਥੋਂ ਪੇਸ਼ ਪਈ ਹੈ ਮੇਰੇ ਖੂਨ ਪੀਣੀ ਜੂ
ਜਦੋਂ ਵੀ ਡਾਕਟਰਾਂ ਕੋਲ ਖੂਨ ਦਾਨ ਕਰਨ ਜਾਣਾ ਉਹ ਖੂਨ ਕੱਢਣ ਦੀ ਬਜਾਏ ਦੋ ਬੋਤਲਾਂ ਖੂਨ ਚਾੜ ਕੇ ਕਹਿੰਦੇ ਨੇ ਭਰਾਵਾ ਤੇਰੇ ਚ ਤੇ ਅੱਗੇ ਗੁਣ ਘੱਟ ਏ। ਮੈਂ ਤੇਰਾ ਪਿਓ ਮਾਰੇ ਆ, ਜਦੋਂ ਵੇਖੋ ਮੇਰੇ ਪਿੱਛੇ ਹੱਥ ਧੋ ਕੇ ਨਹੀਂ ਸਗੋਂ ਨਹਾ ਧੋ ਕੇ ਮਗਰ ਪਈ ਰਹਿੰਦੀ ਏ। ਚੱਲ ਇਸੇ ਪੱਜ ਸਹੀ ਮੋਇਆ, ਮੈਂ ਨਹਾਤ ਲੈਣੀ ਆ ਤੇਰੇ ਆਗੂ ਤੇ ਨਹੀਂ ਕਿ ਬੱਦਲ ਪੈਣ ਤੇ ਨਹਾਉਣਾ ਬਰਸਾਤੀ ਡੱਡੂ ਆ। ਨਾ ਨਾ, ਜਿਹਦੀ ਤੇਰੇ ਜਿਹੀ ਜਨਾਨੀ ਹੁੰਦੀ ਏ ਉਹਨੂੰ ਭਲਾ ਨਹਾਉਣ ਦੀ ਕੀ ਲੋੜ ਏ, ਉਹਦਾ ਤਾਂ ਵੈਸੇ ਹੀ ਲੋਕੀ ਤਾਨੇ ਮਾਰ ਮਾਰ ਨਹਾਉਣ ਕਰ ਦਿੰਦੇ ਨੇ। ਰੱਬ ਜਾਣੇ ਮੈਂ ਕੁਲਾ ਕੇ ਨੀ ਵਿਆਹ ਕੇ ਲਿਆਂਦੀ ਸੀ। ਜੇ ਗੱਲ ਸੱਚ ਹੋ ਜਾਏ ਤੇ ਤੇਰੇ ਮੂੰਹ ਚ ਘਿਓ ਸ਼ੱਕਰ। ਕੁੱਤਿਆ ਮਰ ਤੇ ਮੈਂ ਉਦਾਂ ਦੀ ਗਈ ਆ ਜਿੱਦਾਂ ਦਾ ਕਾਲੇ ਮੂੰਹ ਦੀ ਵਿਚੋਲਣ ਨੇ ਤੇਰੀ ਪਰਸ ਲੈ ਲਿੱਟੀ ਚ ਚਾਰ ਚੰਨ ਲਾਏ ਸੀ। ਉਦੋਂ ਤੇ ਕਲਛਣੀ ਆ ਕੇ ਆਂਦੀ ਸੀ ਇਹ ਮੁੰਡੇ ਜੇ ਪਿਓ ਦੇ ਸਿਨੇਮਾ ਏ, ਲੋਕਾਂ ਨੂੰ ਫਿਲਮਾਂ ਵਿਖਾਉਂਦਾ ਏ। ਉਹ ਤੇ ਹੁਣ ਪਤਾ ਲੱਗਾ ਕਿ ਉਹ ਮਰ ਜਾਣਾ ਤੇ ਲੋਕਾਂ ਨੂੰ ਬਾਂਦਰਾਂ ਦਾ ਤਮਾਸ਼ਾ ਵਿਖਾਉਂਦਾ ਏ। ਉਦੋਂ ਤੇ ਆ ਕੇ ਆਂਦੇ ਸੀ ਇਹ ਮੁੰਡੇ ਜੇ ਚਾਇਆ ਤੇ ਸੈਂਟਰ ਜੇਲ੍ਹ ਚ ਬੜੇ ਵੱਡੇ ਜੇਲਰ ਏ। ਉਹ ਤੇ ਹੁਣ ਪਤਾ ਲੱਗਾ ਕਿ ਉਹ ਮਰ ਜਾਣਾ ਤੇ ਜੇਲ੍ਹ ਦੇ ਬਾਹਰ ਕੱਛੇ ਬਣਾਉਣਾ ਤੇ ਹੋਲਸੇਲਰ ਏ। ਵਿਆਹ ਤੋਂ ਪਹਿਲਾਂ ਤੇ ਆ ਕੇ ਆਂਦੇ ਸੀ ਇਹ ਮੁੰਡੇ ਜੇ ਬੜੇ ਜਵਾਨ ਏ। ਉਹ ਤੇ ਹੁਣ ਪਤਾ ਲੱਗਾ ਕਿ ਮਰ ਜਾਣੇ ਦੀ ਗਿੱਟੀ ਆ ਜਿਹੜੀ ਜਾਨ ਏ। ਵਿਆਹ ਤੋਂ ਪਹਿਲਾਂ ਤੇ ਆ ਕੇ ਆਂਦੇ ਸੀ ਇਹ ਮੁੰਡਾ ਜਿੰਨੀ ਦਾ ਫਿਲਮੀ ਹੀਰੋ ਲੱਗਦਾ ਹੈ ਕੋਈ ਸ਼ੱਕ। ਉਹ ਤੇ ਵਿਆਹ ਤੋਂ ਬਾਅਦ ਪਤਾ ਲੱਗਾ ਟੁੱਟ ਪੈਣੇ ਦਾ 12 ਮਹੀਨੇ 3 ਦਿਨ ਨੱਕ ਵਗਦਾ ਹੈ। ਨਾ ਹੁਣ ਮੇਰਾ ਨੱਕ ਵਗਦਾ ਹੈ, ਉਦੋਂ ਤੇ ਫੋਨ ਚਾਹੁੰਦੀ ਸੀ। ਜਾਨੂ ਜਦ ਤੱਕ ਮੈਂ ਤੁਹਾਨੂੰ ਵੇਖ ਨਾ ਲਵਾਂ ਮੈਨੂੰ ਚੈਨ ਨਹੀਂ ਆਉਂਦੀ। ਮੈਂ ਕਿਹਾ ਤੈਨੂੰ ਤੇ ਕੱਲੀ ਚੈਨ ਨਹੀਂ ਆਉਂਦੀ, ਜੇ ਭੁਲੇਖੇ ਨਾਲ ਕਿਤੇ ਮੈਂ ਤੈਨੂੰ ਵੇਖ ਲਵਾਂ ਮੈਨੂੰ ਪੂਰੀ ਦੀ ਪੂਰੀ ਸਾਈਕਲ ਨਹੀਂ ਆਉਂਦੀ। ਉਹ ਤਾਂ ਫੋਨ ਚਾਹੁੰਦੀ ਸੀ ਤੇਰੀਆਂ ਮੁਹੱਬਤਾਂ ਨੇ ਮਾਰ ਸਿੱਟਿਆ ਦੱਸ ਕੀ ਕਰਾਂ। ਮੈਂ ਆਖਿਆ ਸ਼ਰਮ ਤੇ ਮਰ ਜਾਣਿਆ ਤੂੰ ਕਿਹੜਾ ਘੱਟ ਸੀ, ਤੂੰ ਵੀ ਤਾਂ ਫੋਨ ਚ ਕਹਿੰਦਾ ਸੀ ਚਿੱਤ ਕੋਲ ਸੱਜਣ ਆਦਾ ਬੜੇ ਫੁੱਲ ਬਣ ਕੇ ਲੱਗ ਜਾਵਾ ਤੇ ਹੁਣ ਕੀ ਫੁੱਲ ਸੁੰਡੀ ਲੱਗ ਗਈ ਹੈ। ਸੁੰਡੀ ਨਹੀਂ ਇਹ ਕਾਲੀ ਗਾਂ ਖਾ ਗਈ ਹੈ। ਉਹ ਤੇ ਫੋਨ ਚਾਹੁੰਦੀ ਸੀ ਖੰਭ ਲਾ ਕੇ ਅੰਬਰਾਂ ਨੂੰ ਉੱਡ ਚੱਲੀਏ, ਨਾ ਹੁਣ ਖੰਭ ਕੁਤਰੇ ਗਏ ਨੇ। ਤੇ ਮਰ ਜਾਣਿਆ ਤੂੰ ਵੀ ਤੇ 24 ਘੰਟੇ ਮੇਰੇ ਕੰਨ 'ਚ ਤੂਤਨੀ ਵਜਾਉਂਦਾ ਸੀ। ਤੁਹਾਨੂੰ ਗੁਚਕਾ ਗੁੱਲਾਂ ਨੇ ਤਾਈ ਰੱਖ ਲੈਣੀ ਬੇਰੀਆਂ ਦੇ ਬੇਰ ਖਾਣੀਏ ਤੇ ਹੁਣ ਕੀ ਗਿੱਟਕ ਸੰਗ 'ਚ ਫਸ ਗਈ ਹੈ। ਮੈਂ ਤਾਂ ਬੇਰ ਸਮਝ ਕੇ ਮੂੰਹ 'ਚ ਪਾਈ, ਉਹ ਤਾਂ ਚਿੱਥਿਆਂ ਪਤਾ ਲੱਗਾ ਕਿਤੇ ਤਰਕੋਨਾ ਏ। ਮੈਂ ਆਨਾ ਕੱਖ ਨਾ ਰਹੇ ਉਸ ਵਿਚੋਲਣ ਦਾ ਜਿਹਨੇ ਕਹਿ ਕੇ ਕੁੜੀ ਤੇ ਪੱਲੇ ਪਾਤੀ ਕਾਲੀ ਜ਼ਹਿਰ ਦੀ ਪੁੜੀ। ਉਦੋਂ ਤੇ ਆ ਕੇ ਆਂਦੀ ਸੀ ਅਹੇ ਪੁੱਤਰ ਜੀ ਕੁੜੀ ਤੇ ਨਿਰੀ ਸੋਨਾ ਏ ਸੋਨਾ। ਉਹ ਤੇ ਹੁਣ ਪਤਾ ਲੱਗਾ ਕਿ ਇਹੋ ਜਿਹਾ ਸੋਨਾ ਤੇ ਸਾਡੇ ਪਿੰਡਾਂ ਦੀਆਂ ਜਨਾਨੀਆਂ ਸ਼ਾਮ ਨਾਲ ਜ਼ਮੀਨ 'ਚ ਢਿੱਗਾਂ ਦੇ ਢਿੱਗ ਥੱਪ ਕੇ ਤੇ ਸ਼ਾਮ ਨੂੰ ਰੋਟੀ ਦਾ ਬੰਦੋਬਸਤ ਕਰਦੀਆਂ ਨੇ। ਉੱਥੇ ਆ ਕੇ ਆਂਦੀ ਸੀ ਅਹੇ ਪੁੱਤਰ ਜੀ ਕੁੜੀ ਤੇ ਚੰਨ ਦਾ ਟੁਕੜਾ ਏ ਟੁਕੜਾ। ਅਸ਼ਕੇ ਮੈਂ ਕਿਹਾ ਆਹੋ ਹੈਗਾ ਤੇ ਚੰਨ ਦਾ ਟੁਕੜਾ ਏ ਪਰ ਉਹ ਟੁਕੜਾ ਏ ਜਿਹਦੇ ਨਾਲ ਚੰਨ ਦਾਗੀ ਏ। ਉੱਤੇ ਆ ਕੇ ਆਂਦੀ ਸੀ ਅਹੇ ਪੁੱਤਰ ਜੀ ਕੁੜੀ ਤੇ ਨਿਰੀ ਮੱਖਣ ਦੀ ਰੀਸ ਏ। ਵਿਆਹ ਤੋਂ ਬਾਅਦ ਪਤਾ ਲੱਗਾ ਇਹ ਤੇ ਕਾਲੀ ਸ਼ਾਹ ਗਰੀਸ ਏ। ਮਰ ਜਾ ਮੈਂ ਇੰਨੀ ਕਾਲੀ ਆ। ਤੂੰ ਕਾਲੀ ਆਨੀ ਏ ਚਿੱਟੇ ਦਿਨ ਜਦੋਂ ਤੈਨੂੰ ਡੋਲੀ ਚ ਲਾਇਆ
ਤੇ ਸਾਰੇ ਪਿੰਡ 'ਚ ਹਨੇਰ ਕੁੱਪ ਘੇਰ ਪੈ ਗਿਆ। ਤੇ ਸਾਡੇ ਪਿੰਡ ਦੀਆਂ ਜਨਾਨੀਆਂ ਮੇਰੀ ਮਾਂ ਕੋਲ ਆ ਕੇ ਕਹਿੰਦੀਆਂ, ਹਨੀ ਭੈਣੇ ਆ ਤੇਰੇ ਘਰ ਕੀ ਹਨੇਰ ਵਾਪਰਿਆ? ਤੇ ਮਰ ਜਾਣੇ ਆਪਣੀ ਸ਼ਕਲ ਨਹੀਂ ਵੇਂਦਾ, ਜੇ ਕਿਤੇ 6 ਮਹੀਨੇ ਖੁਰੇ 'ਚ ਨਹਾਉਣ ਵੜਨਾ ਤਾਂ ਸਾਰੇ ਪਿੰਡ ਦੇ ਬਸ ਵਾਤਾਂ ਲੈ ਕੇ ਖੁਰੇ ਦੀ ਮੋਰੀ ਲਾ ਕੇ ਆਣ ਕੇ ਬਹਿ ਜਾਂਦੇ ਨੇ ਕਿ ਅੱਜ ਸਿਆਹੀ ਆਣੀ ਏ, ਅੱਜ ਸਿਆਹੀ ਆਣੀ ਏ, ਅੱਜ ਸਿਆਹੀ ਆਣੀ ਏ। ਤੇ ਟੁੱਟ ਪੈਣੇ ਜਿਹੜੇ ਸਾਬਣ ਨਾਲ ਤੂੰ ਨਹਾਉਣਾ, ਮੁੜ ਕੇ 3 ਵਾਰੀ ਉਹਨੂੰ ਨਵਾਉਣਾ ਪੈਂਦਾ। ਉਹ ਤਾਂ ਤੇਰੇ ਵਾਲੀ ਵੀ ਵਿਚੋਲਣ ਆ ਕੇ ਆਉਂਦੀ ਸੀ। ਆਹੇ ਪੁੱਤਰ ਜੀ, ਕੁੜੀ ਬੜੀ ਲੂਚੀ ਲੰਮੀ ਏ। ਵਿਆਹ ਤੋਂ ਬਾਅਦ ਮਿਣ ਕੇ ਵੇਖੀ, ਕੁੜੀ ਨਾਲ ਜ਼ਿਆਦਾ ਕੁੜੀ ਦੀ ਜ਼ਬਾਨ ਲੰਮੀ ਏ। ਉਹ ਤਾਂ ਕਹਿੰਦੇ ਸੀ, ਆਹੇ ਕਾਕਾ ਜੀ, ਕੁੜੀ ਤਾਂ ਬਹੁਤ ਸਿਆਣੀ ਏ। ਆ ਤਾਂ ਹੁਣ ਪਤਾ ਲੱਗਾ, ਇਹ ਤਾਂ 900 ਚੂਹੇ ਖਾਣੀ ਏ। ਮਿਆਨੀਆਂ ਮਰ ਜਾਣੇ ਅੱਜ ਮੇਰੇ ਪਿਓ ਨੂੰ ਧਿਆ ਲੈਂਦੇ। ਕਿਉਂ, ਹਲੇ 900 ਪੂਰੇ ਨਹੀਂ ਹੋਏ? ਨਹੀਂ, ਮੈਨੂੰ ਆਖਿਆ ਬੰਦੂਕ ਜਗਾਲੀ ਪਾ ਕੇ ਲਿਆਈ, ਮੈਂ ਆ ਜੰਗਲੀ ਨਿਆਲਾ ਮਾਰ ਕੇ ਖਾਣਾ ਏ। ਉਹ ਪਹਿਲਾਂ ਹੀ ਬੜਾ ਸਿਆਣਾ ਏ, ਉਹਨੇ ਮੇਰੇ ਮੰਗਰਾ ਕਾਲੀ ਨਾਗ ਦੀ ਬੱਚੀ ਲਾਈ ਏ। ਮੈਂ ਨਾ ਜਾ ਕੇ ਕਿਸੇ ਖੁੱਡ 'ਚ ਪੈ, ਜੇ ਕਿਸੇ ਇਲ ਦੀ ਨਿਗਾਹ ਪੈ ਗਈ ਤੇ ਉਹਨੇ ਉੱਤੋਂ ਚੱਕ ਕੇ ਲੈ ਜਾਣੀ ਏ। ਤੇਰੇ ਤਾਜ ਮਹਿਲ ਨਾਲ ਖੁੱਡੀ ਚੰਗੀ ਏ, ਹਾਲੇ ਨੇਰੀ ਦੀ ਖਬਰ ਟੈਲੀਵਿਜ਼ਨ 'ਚ ਹੁੰਦੀ ਏ ਤੇ ਇਹਦੀ ਛੱਤ ਪਹਿਲਾਂ ਉੱਡ ਜਾਂਦੀ ਏ। ਤੇ ਹੁਣ ਅਸੀਂ ਕੀ ਕਰੀਏ, ਬਥੇਰਾ ਰੋਕਣ ਦੀ ਕੋਸ਼ਿਸ਼ ਕਰੀ ਦੀ ਏ, ਇਹ ਫੇਰ ਉੱਡ ਜਾਂਦੀ ਏ। ਹੁਣ ਪਿੱਛੇ ਜੇ ਮੇਰਾ ਭਰਾ ਮਨਜੀਤ ਸਿੰਘ ਇਹਨੂੰ ਹਵਾ ਤੋਂ ਉੱਡਣ ਤੋਂ ਬਚਾਉਣ ਲਈ ਇਹਦੇ ਉੱਤੇ ਜਾ ਕੇ ਬਹਿ ਗਿਆ, ਉਹ ਤਾਂ ਜਦੋਂ ਹਵਾ ਰੁਕੀ ਪਤਾ ਲੱਗਾ ਕਿ ਉਹ ਛੱਤ ਸਮੇਤ ਇਟਲੀ ਜਾ ਪਹੁੰਚਿਆ ਤੇ ਸਾਡੇ ਪੈਸੇ ਬਚ ਗਏ। ਕਮੀਨਿਆ, ਤੇਰੇ ਲੜ ਲੱਗ ਕੇ ਤੇ ਮੇਰੇ ਸਾਰੇ ਚਾਏ ਮਿੱਟੀ ਹੋ ਗਏ ਨੇ। ਘਰੇ ਉਹ ਕਿਹੜੀਆਂ ਜਨਾਨੀਆਂ ਨੇ ਜਿਨ੍ਹਾਂ ਦੇ ਬੰਦੇ ਉਹਨਾਂ ਨੂੰ ਸੁਰਖੀ ਬਿੰਦੀ ਤੇ ਪਾਊਡਰ ਲਿਆ ਕੇ ਦਿੰਦੇ ਨੇ? ਮੈਂ ਤੈਨੂੰ ਪਾਊਡਰ ਕੀ ਲਿਆ ਕੇ ਦੇਵਾਂ, ਤੇਰਾ ਤੇ ਰੰਗ ਹੀ ਇੰਨਾ ਕਾਲਾ ਏ, ਤੂੰ ਪਾਊਡਰ ਲਾਨੀ ਏ ਤੇ ਉਹ ਸੁਰਮਾ ਬਣ ਜਾਂਦਾ। ਘਰੇ ਉਹ ਕਿਹੜੇ ਬੰਦੇ ਨੇ ਜਿਹੜੇ ਆਪਣੀਆਂ ਜਨਾਨੀਆਂ ਨੂੰ ਸਿਨੇਮਾ ਵਿਖਾਉਂਦੇ ਨੇ? ਕਿਤਨੇ ਆਦਮੀ ਸੀ? ਤੂੰ ਸਿਨੇਮਾ ਭਾਲਦੀ ਏ? ਇੱਥੇ ਤੇ ਲੋਕੀ ਆਪ 3 ਸ਼ੋਅ ਵੇਖਣ ਆਉਂਦੇ ਨੇ, ਸਵੇਰੇ, ਦੁਪਹਿਰੇ, ਸ਼ਾਮੀ, ਮੈਨੂੰ ਆ ਕੇ ਬੂਹੇ ਤੇ ਜਾਂਦੇ ਨੇ। ਕਿੱਥੇ ਆ ਤੁਹਾਡੀ ਲੜਾਕੀ ਜਨਾਨੀ? ਤੇ ਉਹ ਬੂਹੇ 'ਚ ਤੈਨੂੰ ਵੇਖ ਕੇ ਮੁੜ ਜਾਂਦੇ ਨੇ ਕਿ ਇਸ ਖੰਬੇ ਨਾਲ ਤੇ ਕੋਈ ਤਾਰਾ ਹੀ ਲਾ ਕੇ ਲੈ ਗਈ ਆ। ਮਰ ਜਾਣਾ ਜੇ ਵਧਣ ਲੱਗਾ ਸੀ ਤੇ ਪੰਜਾਬ ਦੇ ਕਰਜ਼ੇ ਦੀ ਤਰ੍ਹਾਂ ਵਧੀ ਗਿਆ। ਮੈਨੂੰ ਤਾਰਾਂ ਦੀ ਕੀ ਲੋੜ ਹੈ? ਇੱਕੋ ਜੋ ਮੇਰੇ ਨਾਲ ਲਾਈ ਹੈ ਕਾਲੀ ਲੀਡ। ਮਰ ਜਾਣਿਆ ਮੇਰੇ ਨਾਲ ਹੀ ਚੱਤੇ ਪੈਰਾਂ ਦਾ ਲਾਈ ਰੱਖਣਾ, ਔਰ ਜਿਹੜੇ ਆਪਣੇ ਪਿਓ ਕਾਲੂ ਕੋਲੋਂ ਕਰਜ਼ਾ ਲਿਆ ਔਰ ਦਿਹਾੜੀ 'ਚ 15-15 ਚੱਕਰ ਮਾਰਦਾ, ਤੇ ਕੱਲ ਆਖਦਾ ਸੀ ਜੇ ਸਿੱਧੀ ਤਰ੍ਹਾਂ ਪੈਸੇ ਨਾ ਦਿੱਤੇ ਤੇ ਨਿੱਕਾ ਨਿੱਕਾ ਟੁੱਕ ਕੇ ਕਲੇਜਾ ਕੱਢ ਕੇ ਪੈਸੇ ਵਸੂਲ ਕਰਾਂਗਾ, ਤੇ ਅੱਜ ਉਹਨੇ ਫੇਰ ਆਉਣਾ। ਤੇ ਆ ਲਾਂਦੇ, ਮੈਂ ਡਰਦਾ, ਕਰਜ਼ਾ ਲਿਆ ਤਾਂ ਪਿਓ ਨੀ ਮਾਰੇ ਆ। ਆਹੇ ਨਿੱਕਾ ਨਿੱਕਾ ਟੁੱਕ ਕੇ ਕਲੇਜਾ ਕੱਢ ਕੇ ਪੈਸੇ ਵਸੂਲ ਕਰੇਗਾ, ਕਿੱਡਾ ਮੇਰੇ ਕਲੇਜੇ ਤੇ ਸਵਿਸ ਬੈਂਕ ਦਾ ਨੰਬਰ ਲਿਖੇ ਆ। ਮਰ ਜਾਣਿਆ ਹੁਣ ਤੇ ਬੜਾ ਬਹਾਦਰ ਬਣੇ ਆ, ਜਦੋਂ ਆਉਂਦਾ ਉਹਦਾ ਤੇ ਬਾਥਰੂਮ ਚੋਂ ਬਾਹਰ ਨਹੀਂ ਨਿਕਲਦਾ। ਲੈ ਆ ਗਿਆ ਤੇਰਾ ਪਿਓ ਕਾਲੂ। ਤੂੰ 1 ਮਿੰਟ ਬੂਹਾ ਖੋਲੀ, ਮੈਂ ਅੱਧੇ ਘੰਟੇ 'ਚ ਬਾਥਰੂਮ ਹੋ ਕੇ ਆਇਆ। ਮੈਂ ਨੀ ਇਸ ਕਮੀਨੇ ਦੇ ਮੂੰਹ ਲੱਗਣਾ, ਆਪੇ ਜਾ ਕੇ ਉਹਦਾ ਸਿਆਪਾ ਕਰ।
ਵੇਖ ਲੈ ਭੈਣ ਨੀ ਤੇਰੇ ਬਹਾਦਰ ਦੇ ਤੁਹਾਡੇ ਪੇਕਿਆਂ ਦਾ ਨੌਕਰ ਲਓ ਵਿਆਹ ਹੋਏ ਨੂੰ 10 ਸਾਲ ਹੋ ਗਏ ਨੇ ਤੇ ਦਾਜ ਹੁਣ ਘੱਲਣ ਡਏ ਨੇ ਮੈਂ ਦਾਜ ਨਹੀਂ ਹੈਗਾ ਮੈਂ ਤਾਂ ਤੁਹਾਡੀ ਮੰਮੀ ਦੇ ਇਕੱਠ ਦਾ ਗਿਫਟ ਆ ਆ ਗਿਫਟ ਦੀ ਸ਼ਕਲ ਵੇਖ ਲਓ ਉਹ ਮੂਰਖਾ ਕਦੀ ਸ਼ਕਲ ਵੇਖੀ ਸ਼ੀਸ਼ੇ ਚ ਉਹ ਇਹੋ ਜਿਹੀ ਸ਼ਕਲ ਨੂੰ ਤਾਂ ਸਾਡੇ ਪਿੰਡ ਚ ਕੋਈ ਫਿੱਟੇ ਮੂੰਹ ਨਹੀਂ ਆਉਂਦਾ ਕੋਈ ਗੱਲ ਨੀ ਭਾਜੀ ਮੈਨੂੰ ਕੋਈ ਇਤਰਾਜ਼ ਨੀ ਤੁਸੀਂ ਮੇਰੇ ਸਿਰਾਂ ਦੀ ਕਹਾ ਲਿਆ ਕਰੋ ਹੈਵੇ ਭਰਾਵਾ ਤੂੰ ਤਨਖਾਹ ਕਿੰਨੀ ਲੈਣਾ ਕੰਮ ਕਰਨ ਦੀ ਜਾਂ ਬੇਇੱਜ਼ਤੀ ਕਰਨ ਦੀ ਨਾਲੇ ਤੁਸੀਂ ਕੀ ਘਰ ਚ 24 ਘੰਟੇ ਕਾਵਾਂ ਰੋਲੀ ਪਾਈ ਰੱਖਦੇ ਹੋ ਤੇ ਫਿਰ ਕੀ ਕਰੀਏ ਸਾਨੂੰ ਤੇਰੇ ਅੰਗ ਭੌਂਕਣਾ ਨਹੀਂ ਨਾ ਆਉਂਦਾ ਆਹੋ ਇਹਨੂੰ ਤਾਂ ਸਿੱਧਾ ਵੱਢਣਾ ਹੀ ਆਉਂਦਾ ਵੇਲੋ ਨੌਕਰ ਭਾਜੀ ਆ ਸਾਰਾ ਦਿਨ ਮੇਰੀ ਬੇਇੱਜ਼ਤੀ ਕਰਦਾ ਰਹਿੰਦਾ ਕੋਈ ਨਾ ਭੈਣ ਜੀ ਜੇ ਭਾਜੀ ਤੁਹਾਡੀ ਸਾਰਾ ਦਿਨ ਬੇਇੱਜ਼ਤੀ ਕਰਦੇ ਨੇ ਤੇ ਤੁਸੀਂ ਭਾਜੀ ਉਹਨਾਂ ਦੀ ਰਾਤ ਨੂੰ ਕਰ ਲਿਆ ਕਰੋ ਤੇਰਾ ਕੁਝ ਨਾ ਰਹੇ ਮੋਇਆ ਆ ਰਾਤ ਦਿਨ ਦਾ ਹਿਸਾਬ ਤੇ ਠੀਕ ਹੈ ਪਰ ਭੈਣ ਜੀ ਭਾਜੀ ਵਾਲਾ ਕੀ ਹਿਸਾਬ ਕੀਤਾ ਈ ਅਬ ਅਬ ਮਾਫ਼ ਕਰ ਦਿਓ ਮੇਰੇ ਮੂੰਹ ਚ ਭੁਲੇਖੇ ਨਾ ਨਿਕਲ ਗਈ ਖਬਰਦਾਰ ਜੇ ਸਲੰਸਰ ਵਰਗੇ ਮੂੰਹ ਚ ਧੂਵੇ ਵਰਗੀ ਗੱਲ ਕੱਢੀ ਤੇ ਕਿਤੇ ਉਹ ਨਾ ਹੋਵੇ ਕਿ ਮੈਂ ਚਪੇੜ ਮਾਰ ਕੇ ਤੇਰਾ ਪੋਲਿਊਸ਼ਨ ਦਾ ਚਲਾਨ ਕੱਟ ਦਿਆਂ ਨਾਲੇ ਤੁਸੀਂ ਦੱਸੋ ਕਿ ਤੁਹਾਡਾ ਖੁੱਡਾ ਕਿੰਨੇ ਖੋਲਿਆ ਮੈਨੂੰ ਤਾਂ ਤੁਹਾਡੇ ਸਾਰਾ ਸਾਹਿਬ ਨੇ ਚਿੰਟੂ ਦਾ ਨਤੀਜਾ ਪੁੱਛਣ ਬਾਰੇ ਭੇਜਿਆ ਆ ਫੜ ਡੋਲੂ ਮੱਲੇ ਚ ਜਾ ਕੇ ਆਪ ਚਾ ਪੀਆ ਤੇ ਸਾਡੇ ਲਈ ਮੰਗ ਲਿਆ ਜਦ ਨੂੰ ਆ ਜਾਂਦਾ ਮੇਰਾ ਚਿੰਟੂ ਨਤੀਜਾ ਵੇਖ ਕੇ ਹੜੀਪਾ ਇਹਦੇ ਚ ਵੇਖਣ ਵਾਲੀ ਕਿਹੜੀ ਗੱਲ ਹੈ ਮੈਥੋਂ ਪੁੱਛੋ ਕੀ ਜਿੱਦਾਂ ਓਲੰਪਿਕ ਗੇਮਾਂ ਦੇ ਵਿੱਚ ਭਾਰਤ ਦਾ ਨੰਬਰ 0 ਉਹਦਾ ਫੇਲ ਹੋਣ ਚ ਸਾਡਾ ਚਿੰਟੂ ਹੀਰੋ ਕੁਝ ਨਾ ਰਹਿ ਉਹ ਸੂਰਜ ਨੂੰ ਪੱਛਮ ਚੋਂ ਚਾੜਤਾ ਈ ਉਹ ਚੱਲ ਐ ਦੱਸ ਨਤੀਜੇ ਚ ਕੀ ਲਿਖਿਆ ਸੀ ਉਹ ਡੈਡੀ ਉਹ ਨਤੀਜੇ ਚ ਲਿਖਿਆ ਸੀ ਫੱਫਾ ਜਿਹਦਾ ਮਤਲਬ ਹੁੰਦਾ ਫੱਫਾ ਫਸਟ ਉਹ ਠਹਿਰ ਤੇਰੇ ਕੁੱਤੇ ਦੀ ਤੈਨੂੰ ਮੈਂ ਬਣਾਉਣਾ ਫਸਟ ਆ ਫੜਾਈ ਮੇਰਾ ਲਿੱਤਰ ਔਰ ਤੇਰਾ ਕੱਖ ਨਾ ਰਹਿ ਕੁੱਤੇ ਦਾ ਮੈਂ ਆਖਿਆ ਉਹ ਮਸ਼ੀਨ ਵੀ ਸਿੱਧੀ ਕਰਦੀ ਹੈ ਜਿਹੜੀ ਇਹੋ ਜਿਹੀਆਂ ਚੀਜ਼ਾਂ ਬਣਾਉਂਦੀ ਹੈ ਬੜੇ ਜ਼ੋਰਾਂ ਸ਼ੋਰਾਂ ਨਾਲ ਹੀ ਹੋਇਆ ਫੇਲ ਨੀ ਕਾਲੀ ਬੁੱਥੀ ਇਹਦੇ ਸਿਰ ਵਿੱਚ
ਤੇਲੀ ਤੇਲੀ ਬੜੇ ਜ਼ੋਰਾਂ ਸ਼ੋਰਾਂ ਨਾਲ ਹੋਇਆ ਫੇਲ ਨੀ ਭਰੀ ਖੋਪੜੀ ਚ ਤੂੜੀ ਮਾਰੀ ਜਾਵੇ ਐਸੀ ਬੁੜੀ ਖੋਪੜੀ ਚ ਤੂੜੀ ਮਾਰੀ ਜਾਵੇ ਐਸੀ ਬੁੜੀ ਚਰੀ ਜਾਂਦਾ ਏ ਝੁੱਟ ਦੀ ਤਰ੍ਹਾਂ ਜਿਹੜਾ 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 ਹੋਠ ਵਿੱਚੋਂ ਅੱਠ ਵਾਰੀ ਫੇਲ ਹੋ ਗਿਆ ਨੀ ਮੁੰਡਾ ਵੇਖ ਲੈ ਸਾਰੇ ਧੀਏ ਤੇਰਾ ਅੱਠ ਵਿੱਚੋਂ ਅੱਠ ਵਾਰੀ ਫੇਲ ਹੋ ਗਿਆ ਨੀ ਮੁੰਡਾ ਵੇਖ ਲੈ ਸਾਰੇ ਧੀਏ ਤੇਰਾ ਤੋੜੇ ਨੇ ਰਿਕਾਰਡ ਕੀ
ਅੱਠ ਵਾਰੀ ਫੇਲ ਹੋ ਗਿਆ ਨੀ ਮੁੰਡਾ ਵੇਖ ਲੈ ਸਹੁਰੇ ਦੀ ਏ ਤੇਰਾ ਅੱਠਵੀਂ ਚੋਂ ਅੱਠ ਵਾਰੀ ਫੇਲ ਹੋ ਗਿਆ ਨੀ ਮੁੰਡਾ ਵੇਖ ਲੈ ਸਹੁਰੇ ਦੀ ਏ ਤੇਰਾ ਚੰਗਾ ਭਾਜੀ ਮੈਂ ਚੱਲਿਆ ਜਦੋਂ ਤੁਹਾਡਾ ਚਿੰਟੂ ਅੱਠਵੀਂ ਚ ਸੈਂਚਰੀ ਮਾਰ ਲੇਗਾ ਨਾ ਉਦੋਂ ਸਾਨੂੰ ਸੱਦ ਲਿਓ ਮੈਂ ਜਾਨਵਰਾਂ ਵਰਗੇ ਜਾਨਵਰ ਤਾਂ ਬਹੁਤ ਵੇਖੇ ਨੇ ਪਰ ਇਹ ਬੰਦਿਆਂ ਵਰਗਾ ਜਾਨਵਰ ਪਹਿਲੀ ਵਾਰੀ ਵੇਖਿਆ ਏ ਟੁੱਟ ਪੈਣੇ ਇਹਦੇ ਚ ਜਾਨਵਰਾਂ ਵਾਲੀ ਕਿਹੜੀ ਗੱਲ ਏ ਇਹਦੀਆਂ ਵੀ ਤੇ ਆਪ ਬੰਦਿਆਂ ਵਾਂਗੂ ਦੋ ਅੱਖਾਂ ਨੇ ਦੋ ਹੱਥ ਨੇ ਦੋ ਲੱਤਾਂ ਨੇ ਦੋ ਬਾਹਾਂ ਨੇ ਭਲਾ ਇਹਦੇ ਚ ਜਾਨਵਰਾਂ ਵਾਲੀ ਕਿਹੜੀ ਗੱਲ ਏ ਇਹਦਾ ਢਿੱਡ ਜੇ ਰੋਟੀ ਘੱਟ ਖਾਏ ਤੇ ਇਹਦਾ ਭਾਰ ਨਾ ਘਟੇ ਚੰਗਾ ਭਲਾ ਮੇਰਾ ਤਿੰਨ ਮੰਜ਼ਲਾ ਚਬਾਰਾ ਸੀ ਜਦੋਂ ਦਾ ਲਾਂਤੀ ਜੰਮਿਆ ਇਹਦੇ ਭਾਰ ਨਾਲ ਦੋ ਮੰਜ਼ਲਾ ਜ਼ਮੀਨ 'ਚ ਹੀ ਧਸ ਗਈਆਂ ਨੇ ਇਹ ਲੱਗਦਾ ਜਿਵੇਂ ਬੇਸਮੈਂਟ 'ਚ ਰਹਿਣ ਡਿਆ ਇੱਕ ਦਿਨ ਮੈਂ ਇਹਨੂੰ ਲੰਬੜਾਂ ਦੇ ਮੁੰਡੇ ਦੇ ਵਿਆਹ 'ਤੇ ਲੈ ਗਿਆ ਉੱਥੇ ਕੁੜੀ ਦਾ ਪਿਓ ਮੈਨੂੰ ਆ ਕੇ ਆਂਦਾ ਭਾਜੀ ਅਸੀਂ ਬੰਦਿਆਂ ਨੂੰ ਕਾਰ ਦਿੱਤੇ ਸੀ ਤੁਸੀਂ ਆਪਣੇ ਨਾਲ ਆਪਣਾ ਹਾਥੀ ਵੀ ਲੈ ਆਏ ਹੋ ਮੈਂ ਤੇ ਇਹ ਕਹਿ ਕੇ ਜਾਨ ਛਡਾਈ ਕਿ ਰਾਜੇ ਮਹਾਰਾਜੇ ਹਾਥੀਆਂ 'ਤੇ ਹੀ ਆਉਂਦੇ ਨੇ ਇੱਕ ਦਿਨ ਇਹ ਬਿਮਾਰ ਹੋ ਗਿਆ ਤੇ ਮੈਂ ਹਸਪਤਾਲ ਡਾਕਟਰ ਨੂੰ ਫੋਨ ਕੀਤਾ ਕਿ ਐਂਬੂਲੈਂਸ ਲੈ ਕੇ ਆਓ ਸਾਡਾ ਕਾਕਾ ਬਿਮਾਰ ਏ ਤੂੰ ਐਂਬੂਲੈਂਸ ਦੀ ਥਾਂ ਤੇ ਟਰਾਲਾ ਲੈ ਕੇ ਆ ਗਏ ਮੈਂ ਪੁੱਛਿਆ ਐਂਬੂਲੈਂਸ ਕਿੱਥੇ ਹੈ ਅੱਗੂ ਕਹਿੰਦੇ ਐਂਬੂਲੈਂਸ ਬੰਦਿਆਂ ਵਾਸਤੇ ਹੁੰਦੀ ਹੈ ਤੁਹਾਡਾ ਇਹ ਡਾਇਨਾਸੋਰ ਟਰਾਲੇ 'ਚ ਪੂਰਾ ਆਉਣਾ ਹੈ ਘਰ 'ਚ ਦਾ ਇੱਕ ਫਾਇਦਾ ਜ਼ਰੂਰ ਹੈਗਾ ਕਿ ਜਦੋਂ ਅਸੀਂ ਕਣਕ ਪਿਆਣੀ ਹੁੰਦੀ ਹੈ ਇਹਨੂੰ ਦਾਣਿਆਂ ਵਾਲੀ ਬੋਰੀ 'ਤੇ ਪਾ ਦਈਦਾ ਅਤੇ ਉਹਦਾ ਆਟਾ ਬਣ ਜਾਂਦਾ ਕੱਲ੍ਹ ਦੋ ਬੰਦੇ ਮੇਰੇ ਕੋਲ ਆਏ ਮੈਨੂੰ ਆ ਕੇ ਆਂਦੇ ਭਾਜੀ ਆਪਣਾ ਮੁੰਡਾ ਦਊਂਗੇ ਮੈਂ ਕਿਹਾ ਕਿਉਂ ਕਹਿੰਦੇ ਸਾਡਾ ਠੇਲਾ ਖਰਾਬ ਹੋ ਗਿਆ ਸੀ ਸੜਕ ਪਾਉਣੀ ਹੈ ਆਮ ਬੱਚੇ ਜਦੋਂ ਸਕੂਲੇ ਪਹੁੰਚਦੇ ਨੇ ਤੇ ਮਾਸਟਰ ਦੂਰੀ ਪੁੱਛਦੇ ਨੇ ਉਹ ਨਲਾਕੋ ਨਹਾ ਕੇ ਆਏ ਹੋ ਸਾਡਾ ਲਾਲ ਇੰਨਾ ਕਾਲਾ ਹੈ ਤੇ ਜਦੋਂ ਸਕੂਲੇ ਪਹੁੰਚਦਾ ਮਾਸਟਰ ਦੂਰੀ ਪੁੱਛਦਾ ਉਹ ਕੰਜਰ ਦਿਓ ਪਾਲਿਸ਼ ਕਰਾ ਕੇ ਆਏ ਉਹ ਤੂੰ ਇੰਨਾ ਕਾਲਾ ਤੇ ਇੰਨਾ ਮੋਟਾ ਹੈ ਆਪਣੀ ਜਮਾਤ 'ਚ ਬੈਠਾ ਐਂ ਲੱਗਦਾ ਜਿਵੇਂ ਟੀਂਡਿਆਂ ਵਾਲੀ ਟੋਕਰੀ 'ਚ ਦਵਾਣਾ ਰੱਖਿਆ ਹੁੰਦਾ ਭਾਵੇਂ ਜਿਵੇਂ ਦਾ ਮਰਜ਼ੀ ਏ ਪਰ ਮੇਰੇ ਪੁੱਤਰ ਦੇ ਨਾਲ ਦਾ ਦੂਜਾ ਕੋਈ ਨਹੀਂ ਹੈਗਾ ਮੇਰਾ ਪੁੱਤਰ ਤੇ ਮੇਰੀ ਜਾਨ ਏ ਇਹ ਤੇ ਮੇਰੀਆਂ ਅੱਖਾਂ ਦਾ ਤਾਰਾ ਏ ਇਹੋ ਜਿਹਾ ਤਾਰਾ ਜਿਹੜਾ ਚਿੱਟੇ ਦਿਨ ਹਾਲੋਜਨ ਜਗਾ ਕੇ ਲੱਭਣਾ ਪੈਂਦਾ ਆਪਣੀ ਲਾਦ ਨੂੰ ਮਾੜਾ ਕਹਿਣ ਵਾਲਿਆ ਮੈਂ ਨਹੀਂ ਆ ਮਰਜ਼ੇ ਤੇਰੀ ਮਾਂ ਮਰਦੇ ਨਹੀਂ ਟੱਗੇ ਜੇ ਰੌਲਾ ਪਾਣ ਕਾ ਨਾਲੇ ਤੇਰੀ ਮਾਂ ਇੰਨੀ ਮਾੜੀ ਆ ਕਿ ਉਹਨੂੰ ਮੌਤ ਵੀ ਨਹੀਂ ਮੂੰਹ ਲਾਉਂਦੀ ਡੈਡੀ ਜੇ ਮੇਰੀ ਮੰਮੀ ਇੰਨੀ ਮਾੜੀ ਹੈ ਤੇ ਤੁਸੀਂ ਇਹਦੇ ਨਾਲ ਵਿਆਹ ਕਿਹੜੀ ਖੁਸ਼ੀ 'ਚ ਕਰਾਇਆ ਸੀ ਓਏ ਮੈਂ ਇਹਨੂੰ ਨਹੀਂ ਇਹ ਤੂੰ ਨਿੱਕੀ ਨੂੰ ਵਿਆਹਣ ਗਿਆ ਸੀ ਜੈਸੀ ਬਰਾਤ ਬੂਹੇ ਤੇ ਪਹੁੰਚੀ ਤੇ ਇਹਨੇ ਰੌਲਾ ਪਾਤਾ ਜਿੱਦ ਫੜ ਕੇ ਬਹਿ ਗਈ ਮੈਂ ਨੀ ਮੈਨੂੰ ਨੀ ਪਤਾ ਜੇ ਇਹਨੇ ਮੇਰੇ ਨਾਲ ਵਿਆਹ ਨਾ ਕਰਾਇਆ ਤੇ ਮੈਂ ਬੋਲਣਾ ਹੀ ਨਹੀਂ ਫਿਰ ਇੱਕ ਨੀ ਸਾਰਾ ਟੱਬਰ ਹੀ ਮੂਰਖਾਂ ਦਾ ਉਧਰੋਂ ਮੇਰੀ ਬਰਾਤ ਤੁਰਨ ਲੱਗੀ ਤੇ ਇਧਰੋਂ ਉਹਦੇ ਪਿਓ ਦਾ ਫੋਨ ਆ ਗਿਆ ਅਗੇ ਪੁੱਤਰ ਜੀ ਆਪਣੇ ਨਾਲ ਕੋਈ ਸਿੰਗਰ ਸੁੰਗਰ ਨਾ ਲੈ ਕੇ ਆਇਓ ਮੈਂ ਆਖਿਆ ਕਿਉਂ ਤੁਹਾਨੂੰ ਗਾਉਣ ਵਾਲਿਆਂ ਤੋਂ ਮੁਸ਼ਕ ਆਉਂਦੀ ਹੈ ਓਏ ਨਹੀਂ ਸਾਡਾ ਆਪਣਾ ਮੁੰਡਾ ਬੜਾ ਤਗੜਾ ਸਿੰਗਰ ਆ ਆਪੇ ਗਾਣੇ ਗੁਣੇ ਗਾ ਲੂ ਚਾਰ ਫੇਰਿਆਂ ਤੋਂ ਬਾਅਦ ਜਦੋਂ ਅਸੀਂ ਵੈਡਿੰਗ ਸੀਟ ਤੇ ਬੈਠੇ ਤੇ ਮੈਂ ਆਖਿਆ ਚਲੋ ਬਾਈ ਕੋਈ ਗਾਉਣ ਪਾਣੀ ਸੁਣਾਓ ਤੇ ਇਹਨਾਂ ਦਾ ਸਾਰਾ ਟੱਬਰ ਬਿਨਾਂ ਸਾਜਾਂ ਤੋਂ ਸਟੇਜ ਤੇ ਚੜ ਗਿਆ ਮੈਂ ਇਹਦੀ ਮੂੰਹ ਨਾਲ ਢੋਲਕੀ ਵਜਾਏ ਪਈ ਭਰਾ ਇਹਦਾ ਡਰਮ ਸੈੱਟ ਵਜਾਏ ਪਿਆ ਤੇ ਭੈਣ ਦੀ ਮੂੰਹ ਨਾਲ ਛਾਣੇ ਵਜਾਈ ਪਈ
ਤੇ ਮੈਂ ਕਿਹਾ ਕੱਲਾ ਮਿਊਜ਼ਿਕ ਹੀ ਸੁਣਾਈ ਜਾਓਗੇ, ਕੋਈ ਗਾਉਣ ਪਾਣੀ ਵੀ ਸੁਣਾਓ। ਤੇ ਫਿਰ ਉਹਦਾ ਭਰਾ ਫੰਟ ਵਾਲਾ ਪਜਾਮਾ ਪਾ ਕੇ ਸਟੇਜ ਤੇ ਚੜ ਗਿਆ ਤੇ ਗਾਣਾ ਗਾਣਾ ਸ਼ੁਰੂ ਕੀਤਾ। ਜੱਗਾ ਜੰਮਿਆ ਤੇ ਮਿਲਣ ਵਧਾਈਆਂ, ਵੱਡਾ ਹੋਇਆ ਡਾਕੇ ਮਾਰਦਾ। ਜੱਗਾ ਜੰਮਿਆ ਤੇ ਮਿਲਣ ਵਧਾਈਆਂ, ਜੱਗਾ ਜੰਮਿਆ ਜੱਗਾ। ਤੇ ਮੈਂ ਜਾ ਕੇ ਇਹਦੇ ਭਰਾ ਕੇ ਹੱਥ ਜੋੜੇ, ਉਹ ਭਰਾਵਾ ਵੱਢਦੇ ਜੱਗੇ ਨੂੰ। 3 ਘੰਟੇ ਹੋ ਗਏ ਨੇ ਤੈਨੂੰ ਗੰਡਾਸੀ ਚੱਕੀ ਨੂੰ। ਓਏ ਮੂਰਖਾ, ਜਿੰਨੇ ਚਿਰ ਤੂੰ ਜੱਗੇ ਦੇ ਗੰਡਾਸੀ ਮਾਰਨੀ ਹੈ, ਇੰਨੇ ਚਿਰ ਜਦੋਂ ਉਹਨੇ ਥੱਲੋਂ ਦੌੜ ਕੇ ਪਾਕਿਸਤਾਨ ਦਾ ਬਾਰਡਰ ਟੱਪ ਜਾਣਾ। ਤੇ ਜੈਸਾ ਹੀ ਮੈਂ ਫੇਰਿਆ ਤੇ ਬੈਠਾ, ਤੇ ਇਹਨਾਂ ਦਾ ਸਾਰੇ ਦਾ ਸਾਰਾ ਟੱਬਰ ਆਪਸ ਚ ਗੁੱਥਮ ਗੁੱਥੀ ਲੜ ਲੜ ਕੇ ਮਰ ਗਿਆ ਕਿ ਪਹਿਲਾਂ ਮੈਂ ਫੇਰੇ ਲੈਣੇ ਨੇ, ਪਹਿਲਾਂ ਮੈਂ ਫੇਰੇ ਲੈਣੇ ਨੇ, ਪਹਿਲਾਂ ਮੈਂ ਫੇਰੇ ਲੈਣੇ ਨੇ, ਪਹਿਲਾਂ ਮੈਂ ਫੇਰੇ ਲੈਣੇ ਨੇ। ਤੇ ਵਿੱਚੋਂ ਇਹਨਾਂ ਦਾ ਦਾਦਾ ਬੋਲਿਆ, ਓ ਮਿਰਗੋ ਲੜਦਾ ਕਾਹਨੂੰ ਜੇ ਬਾਰੇ ਵਾਰੀ ਲੈ ਲਾ। ਮਰ ਜਾਣਿਆ ਮੇਰੇ ਵੱਡਿਆਂ ਦੀ ਬੇਇੱਜ਼ਤੀ ਕਰਨ ਦੀ ਹੈ, ਤੈਨੂੰ ਆਪਣੇ ਚਾਚੇ ਦਾ ਨਹੀਂ ਪਤਾ ਜਿਹੜਾ ਚਿੱਟੇ ਪੈਰ ਮਜਨੂ ਦੀ ਤਰ੍ਹਾਂ ਸ਼ਬਨਮ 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 ਗਾਉਂਦਾ ਫਿਰਦਾ ਹੈ। ਮੰਮੀ ਇਹ ਸ਼ਬਨਮ ਕੌਣ? ਖੁਸਰਿਆਂ ਦੀ ਅੰਜੁਮਨ। ਤੇ ਤੇਰਾ ਜਿਹੜਾ ਜਗਤ ਮਾਮਾ ਚੱਟੂ ਵੱਟਾ ਡਿਊ ਸਾਫਟ ਵਾਲਾ, ਮੇਰਾ ਜੀ ਕਰਦਾ ਮੈਂ ਉਹਨੂੰ ਗੋਲੀ ਮਾਰ ਦਿਆਂ। ਉਹ ਕਿਹੜੀ ਗੱਲੂ ਡੈਡੀ, ਸਾਲੇ ਨੇ ਮੇਰੀ ਨੱਕ 'ਚ ਦਮ ਕਰ ਰੱਖਿਆ। ਭੈਣ ਜੀ ਕਹਿ ਕੇ ਬੂਹਾ ਖਿਲਾਏਗਾ ਤੇ ਅੰਦਰ ਜਾ ਕੇ ਕਹੇਗਾ, ਸੈਣੇ ਜੀ ਸੇਫ ਦੇ ਮੈਂਬਰ ਤੇ ਬਣ ਜਾ। ਤੇ ਤੇਰਾ ਜਿਹੜਾ ਤਾਇਆ MLA ਦੀਆਂ ਵੋਟਾਂ ਤੇ ਖੜਿਆ ਸੀ, ਪਹਿਲੇ ਦਿਨ ਭਾਸ਼ਣ ਦੇਣ ਗਿਆ ਤੇ ਖੁੰਬ ਠਪਾ ਕੇ ਘਰ ਆ ਗਿਆ। ਸਟੇਜ ਤੇ ਜਾ ਕੇ ਕਹਿੰਦਾ, ਮੇਰੇ ਸੂਝਵਾਨ ਤੇ ਪਿਆਰੇ ਪਿਆਰੇ ਵੋਟਰੋ, ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਸਾਡੀ ਪਾਰਟੀ ਤੁਹਾਡੇ ਸਿਰ ਤੇ ਚੋਣ ਲੜ ਰਹੀ ਹੈ। ਤੇ ਮੈਂ ਦਵਾ ਦਵ ਸਿਰ ਤੇ ਹੈਲਮਟ ਪਾ ਲਿਆ ਕਿ ਆਹ ਤਾਂ ਸਾਡੇ ਸਿਰ ਤੇ ਖੜੇ ਹੋ ਕੇ ਲੜਨ ਲੱਗੇ ਨੇ, ਕਿਤੇ ਕੋਈ ਲੜਾਈ 'ਚ ਇੱਟ ਵੱਟੇ ਨਾ ਆਣ ਵਜੇ। ਪਰ ਸਾਡੇ ਸੂਝਵਾਨ ਵੋਟਰੋ, ਜਿਵੇਂ ਕਿ ਤੁਸੀਂ ਜਾਣਦੇ ਹੀ ਹੋ ਕਿ ਮੌਜੂਦਾ ਸਰਕਾਰ ਨੂੰ ਵੋਟਾਂ ਪਾ ਕੇ ਤੁਸੀਂ ਕਾਮਯਾਬ ਬਣਾਇਆ ਤੇ ਉਹ ਸਰਕਾਰ ਤੁਹਾਨੂੰ ਦਿਨ ਰਾਤ ਲੁੱਟ ਰਹੀ ਹੈ। ਮੈਂ ਤੁਹਾਨੂੰ ਵਾਅਦਾ ਕਰਦਾ ਕਿ ਜੇ ਤੁਸੀਂ ਸਾਨੂੰ ਕਾਮਯਾਬ ਬਣਾਓਗੇ ਤਾਂ ਅਸੀਂ ਤੁਹਾਨੂੰ ਸਿਰਫ ਰਾਤ ਨੂੰ ਹੀ ਲੁੱਟਾਂਗੇ। ਇੰਨੀ ਗੱਲ ਕਹਿਣ ਦੀ ਦੇਰ ਸੀ, ਲੋਕਾਂ ਨੇ ਥੱਲੇ ਲਾ ਲਿਆ। ਨਾ ਤੂੰ ਓਲੰਪਿਕ ਜਿੱਤਣ ਦੀ ਗੱਲ ਕਰਦੀ ਹੈ, ਇੱਥੇ ਤੇ ਅੱਧੇ ਇੰਡੀਆ ਨੂੰ ਓਲੰਪਿਕ ਦਾ ਨਾਂ ਸੁਣ ਕੇ ਬੁਖਾਰ ਚੜ ਜਾਂਦਾ। ਬਈ ਕਿਆ ਬਾਤ ਹੈ ਬਾਹਰਲੇ ਮੁਲਕਾਂ ਦੀ, ਬਈ ਬਾਹਰਲੇ ਮੁਲਕਾਂ 'ਚ ਕਈ ਕਈ ਸਾਲ ਪਹਿਲਾਂ ਖਿਡਾਰੀ ਦਿਨ ਰਾਤ ਮਿਹਨਤਾਂ ਕਰਦੇ ਰਹਿੰਦੇ ਨੇ। ਤੇ ਮਰ ਜਾਣੇ ਆ ਸਾਡੇ ਮੁਲਕ ਦੇ ਖਿਡਾਰੀ ਸੱਟੇਬਾਜ਼ਾਂ ਦੀਆਂ ਮਿਹਨਤਾਂ ਕਰਦੇ ਰਹਿੰਦੇ ਨੇ। ਰੋਜ਼ ਰੌਲਾ ਨਾ ਕਿਸੇ ਤੋਂ ਘੱਟ ਨੀ, 20 ਵਾਰੀ ਆਏ ਤੜਵਾ ਕੇ ਲੱਖ ਨੀ। ਪਾਉਂਦੇ ਰੋਜ਼ ਰੌਲਾ ਨਾ ਕਿਸੇ ਤੋਂ ਘੱਟ ਨੀ, 20 ਵਾਰੀ ਆਏ ਤੜਵਾ ਕੇ ਲੱਖ ਨੀ। ਚੀਨ ਦੇ ਖਿਡਾਰੀ ਜੋ ਲਿਆਏ ਨੇਰੀਆਂ, ਚੀਨ ਦੇ
ਪਰ ਸਾਡੇ ਇੰਡੀਆ ਨੇ ਠਾਈਆਂ ਢੇਰੀਆਂ ਲੱਗਦਾ ਅੱਜ ਦਾ ਮੈਚ ਪੈਸੇ ਲੈ ਕੇ ਆ ਰਿਹਾ ਨਾਲੇ ਸੋਨੇ ਦੀ ਟਰੋਫੀ ਨੂੰ ਤੁਸੀਂ ਚੱਟਣਾ ਲੱਖ ਰੁਪਏ ਦੀ ਟਰੋਫੀ ਪਿੱਛੇ ਤੁਹਾਨੂੰ 50 ਲੱਖ ਰੁਪਇਆ ਲੈਤਾ ਹੋਰ ਤੁਹਾਨੂੰ ਪੇੜਾ ਲੈ ਦਈਏ ਲੋਕਾਂ ਜਿੱਤ ਤੰਮ ਕੇ ਤੇ ਪੰਡਾ ਬੰਨੀਆਂ ਇੰਡੀਆ ਵਿਚਾਰਾ ਆਇਆ ਚਾੜ ਕੰਨੀਆਂ ਲੋਕਾਂ ਜਿੱਤ ਤੰਮ ਕੇ ਤੇ ਪੰਡਾ ਬੰਨੀਆਂ ਇੰਡੀਆ ਵਿਚਾਰਾ ਆਇਆ ਚਾੜ ਕੰਨੀਆਂ ਕ੍ਰਿਕਟ ਵਿੱਚ ਕਰ ਹੇਰਾ ਫੇਰੀਆਂ ਕ੍ਰਿਕਟ ਵਿੱਚ ਕਰ ਹੇਰਾ ਫੇਰੀਆਂ ਇਸ ਲਈ ਤਾਂ ਇੰਡੀਆ ਹਾਏ ਭਾਜੀ ਕੀ ਦੱਸਾਂ ਮੇਰੇ ਜਿਹੜੇ ਮਾਮਾ ਜੀ ਨੇ ਨਾ MLA ਮੈਨੂੰ ਕਹਿੰਦੇ ਪੁੱਤਰ ਤੈਨੂੰ ਸਿਰਫ 75 ਕਿਲੋ ਭਾਰ ਹੀ ਚੱਕਣਾ ਪੈਣਾ ਪਰ ਇੱਥੇ ਸਾਲਿਆਂ ਨੇ 75 ਕਿਲੋ ਦੀ ਥਾਂ ਤੇ 1.5 ਕੁਇੰਟਲ ਰੱਖਿਆ ਮੈਂ ਭਾਰ ਚੱਕ ਕੇ ਮਰਨਾ ਸੀ ਹਾਕੀ ਫੁੱਟਬਾਲ ਰੇਸ ਗੋਲਾ ਸਿੱਟਣਾ ਜਿੱਤਣਾ ਹੈ ਕਦੋਂ ਅਸੀਂ ਪਾਰ ਚੁੱਕਣਾ ਹਾਕੀ ਫੁੱਟਬਾਲ ਰੇਸ ਗੋਲਾ ਸਿੱਟਣਾ ਜਿੱਤਣਾ ਹੈ ਕਦੋਂ ਅਸੀਂ ਪਾਰ ਚੁੱਕਣਾ ਪੁੱਛਦੇ ਨੇ ਲੋਕ ਕਾਤੋਂ ਲਾਈਆਂ ਦੇ ਰਹੀਆਂ ਪੁੱਛਦੇ ਨੇ ਲੋਕ ਕਾਤੋਂ ਲਾਈਆਂ ਦੇ ਰਹੀਆਂ ਕਿਹੜੀ ਗੱਲਾਂ ਕਿਹੜੀ ਗੱਲੋਂ ਇੰਡੀਆ ਨੇ ਤਾਈਆਂ ਤੇਰੀਆਂ ਕਿਹੜੀ ਗੱਲੋਂ ਇੰਡੀਆ ਨੇ ਤਾਈਆਂ ਤੇਰੀਆਂ दावे के साथ कहते थे कि 400 मीटर दौड़ का जो गोल्ड मेडल है वो इंडिया की झोली में गिरेगा लेकिन आप तो खुद ही गिर गए बेईमानी हड्डा विच गई है वसनी मैं तो खाले पैसे मम्मी आपे नसनी बेईमानी हड्डा विच गई है वसनी मैं तो खाले पैसे मम्मी आपे नसनी फैंसी दियां पींदे बोतलां बथेरियां फैंसी दियां पींदे बोतलां बथेरियां इस गल्लो इंडिया ਇਸ ਲਈ ਤਾਂ ਇੰਡੀਆ ਨੇ ਠਾਈਆਂ ਢੇਰੀਆਂ ਇਸ ਲਈ ਤਾਂ ਇੰਡੀਆ ਨੇ ਠਾਈਆਂ ਢੇਰੀਆਂ ਇਸ ਗੱਲੋਂ ਇੰਡੀਆ ਨੇ ਠਾਈਆਂ ਢੇਰੀਆਂ ਇਸ ਲਈ ਤਾਂ ਇੰਡੀਆ ਨੇ ਠਾਈਆਂ ਢੇਰੀਆਂ ਇਸ ਗੱਲੋਂ ਇੰਡੀਆ ਨੇ ਠਾਈਆਂ ਢੇਰੀਆਂ